ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ ਆਪਣੇ ਹੂਫ ਟ੍ਰਿਮਿੰਗ ਦਾ ਹੋ ਗਈ ਸਾਰੀ? ਹਾਂਜੀ ਹਾਂਜੀ। ਤੇ ਟ੍ਰੀਟਮੈਂਟ ਵਾਲੀ ਟ੍ਰੀਟਮੈਂਟ ਹੋ ਗਿਆ? ਟ੍ਰੀਟਮੈਂਟ ਵਧੀਆ ਹੋ ਗਿਆ। ਹਾਂਜੀ। ਤੇ ਡੇਅਰੀ ਫਾਰਮ ਕਿਹੜਾ ਵੀਰ ਜੀ ਇਹ? ਡੇਅਰੀ ਫਾਰਮ ਦੇ ਨਿਤਰਾ ਆਏ ਹਰਵਿੰਦਰ ਸਿੰਘ ਫਾਰਮ। ਹਰਵਿੰਦਰ ਸਿੰਘ ਫਾਰਮ ਜੀ, ਨੀਅਰ ਰੈਕੋਟ ਹੈ ਨਾ? ਨੀਅਰ ਰੈਕੋਟ, ਹਾਂਜੀ। ਠੀਕ ਹੈ ਜੀ। ਤੇ ਬਾਕੀ ਕੰਮ ਕਿੱਦਾਂ ਲੱਗਿਆ? ਕੰਮ ਪੂਰਾ ਵਧੀਆ ਤੁਹਾਡਾ? ਤਸੱਲੀ ਹੋ ਗਈ ਪੂਰੀ ਜੀ? ਕੋਈ ਘਾਟ ਬਾਤ ਨਹੀਂ? ਨਹੀਂ, ਪੂਰਾ ਵਧੀਆ। ਤੇ ਬਾਕੀ ਨੰਬਰ 2 ਤੇ ਜਿਹੜਾ ਤੁਸੀਂ ਆਪਣੇ ਟ੍ਰੀਟਮੈਂਟ ਵਾਲੇ ਵਿੱਚ ਗਾਈਆਂ ਵੀਰ ਕਹਿਣਾ ਸੀ, ਉਹਦਾ ਹੈਗੀਆਂ 2 ਗਾਈਆਂ ਆਪਣੀ ਟ੍ਰੀਟਮੈਂਟ ਵਾਲੀ ਨਿਕਲੀਆਂ, ਬਾਕੀ ਸਾਰੀ ਟ੍ਰਿਮਿੰਗ ਹੀ ਹੋਈ ਆ। ਹਾਂਜੀ ਹਾਂਜੀ। ਉਹ ਵੀ 75% ਟ੍ਰਿਮਿੰਗ ਹੋਈ ਆ। ਜੇ ਆਪਾਂ ਸੇਮਲਾ ਕਰਾਂਗੇ 100% ਹੋ ਜੂਗੀ। ਹਾਂਜੀ ਹਾਂਜੀ। ਤੇ ਬਾਕੀ ਕੋਈ ਹੋਰ ਕੋਈ ਗੱਲਬਾਤ? ਨਹੀਂ, ਪੂਰਾ ਵਧੀਆ ਕੰਮ ਹੈ। ਪੂਰਾ ਐਂਡ ਆ ਜੀ? ਹਾਂਜੀ ਹਾਂਜੀ ਐਂਡ। ਬਸ ਕੋਈ ਜੇ ਹੈਗੀ ਤਾਂ ਘਾਟ ਬਾਤ ਦੱਸ ਦਿਓ। ਨਹੀਂ ਨਹੀਂ, ਪੂਰਾ ਵਧੀਆ। ਠੀਕ ਹੈ ਜੀ। ਜੇ ਲੇਟ ਥੋੜ੍ਹਾ ਹੋ ਗਿਆ ਉਹਦੇ ਲਈ ਸੌਰੀ, ਉਹਦੇ ਲਈ ਗਾਹਾਂ ਨੂੰ ਆਪਾਂ ਕੰਟੀਨਿਊ ਜਦ ਫੋਨ ਆ ਗਿਆ ਤਾਂ ਫਿਰ ਤੁਰੰਤ ਜਦੀ ਕਰ ਦਿਆ ਕਰਾਂਗੇ। ਹਾਂਜੀ ਹਾਂਜੀ, ਕੋਈ ਨਹੀਂ। ਹਾਂ ਠੀਕ ਹੈ ਵੀਰ, ਧੰਨਵਾਦ।